ओहो वाह जी वाह, यहाँ पे जी पूरी तो खोले ना इसको जरा। चले जी चने आप भी रखते हैं ये, ओके ये भी खोले। हाँ जी जनाब, वाह जी वाह, दुपट्टा सिखा दिए ना। स्काउट दुपट्टा जी। अच्छा तुसी की रोज आलू लेके बैठे हो? अजकल आलू दी रेसिपी है भारी ने, इतने वक्त है आलू दा माशाल्लाह। अस्सलाम वालेकुम और फ्रेंड्स, कैसे हैं? उम्मीद करती हूँ सभी फ्रेंड्स ठीक होंगे। मैं भी ठीक हूँ माशाल्लाह, कामरा भी ठीक है, बच्चे भी ठीक है। अल्लाह पाक सबको ठीक रखे, खुश रखे, आबाद रखे, हंसता और मुस्कुराता रखे अपनी फैमिली के साथ। अल्लाह पाक सबकी दिल की ख्वाहिश पूरी करे, आमीन। जो लोग परेशान हैं अल्लाह पाक उनकी परेशानी दूर करे, जो लोग बीमार हैं अल्लाह पाक उनको सेहत तंदुरुस्ती और शफा दे, जो लोग बेऔलाद हैं अल्लाह पाक उनको प्यारी सी औलाद से नवाजे, जो बेटे की ख्वाहिश रखते हैं अल्लाह पाक उनको बेटी दे, जो बेटे की ख्वाहिश रखते हैं अल्लाह पाक उनको बेटा दे, अल्लाह पाक सबकी दिल की ख्वाहिश पूरी करे, आमीन। जो लोग कारोबार से परेशान हैं अल्लाह पाक उनके कारोबार में बरकत दे, जो लोग बच्ची और बच्चों के रिश्ते से परेशान है अल्लाह पाक सब बच्चे के नसीब बच्चे करे, सब बच्चों के मुकद्दर अच्छा करे, आमीन। जो लोग इस दुनिया से चले गए हैं अल्लाह पाक उनको जन्नत अल फिरदौस में आला मुकाम अता फरमाए, अल्लाह पाक माँ बाप का साया बच्चों के सर पर सलामत रखे, अपनी हिफ्ज़ व अमान में रखे। मेरी प्यारी फैमिली के बहुत सारे कमेंट्स हैं, बहुत सारा प्यार है, बहुत सारी दुआएं हैं, अल्लाह पाक सबको खुश आबाद हंसता मुस्कुराता रखे। थैंक यू सो मच आपके प्यार का और मोहब्बत का, जिन्होंने अभी तक मेरा चैनल सब्सक्राइब नहीं किया वो फटाफट चैनल को सब्सक्राइब करें, लाइक करें, शेयर करें और बेल आइकन को प्रेस करें ताकि तमाम मेरी वीडियोज आपके पास आती रहें। तो यहाँ पे जी मैंने अपना व्लॉग कर दिया है स्टार्ट, प्रॉपर जो भी एक्टिविटी होगी आपके साथ करेंगे शेयर। आज है संडे, तो जी संडे को क्या होना चाहिए जी? संडे को होना चाहिए ज़बरदस्त मज़े का नाश्ता। तो रेहान और अयान गए हैं जी हलवा पूरी खाने के लिए, और मेरे और कामरन और सुबहान के लिए लेने गए हैं, और आज बच्चों कह रहे हैं कि मम्मा हलवा पूरी का नाश्ता करते हैं और आपको भी करवाते हैं, तो चलते हैं नाश्ता करते हैं साथ साथ, आप कभी करवाते हैं, थोड़ा वेट करते हैं, अब वो खाने गए हैं और हमारे लिए लेने गए हैं। अच्छा जी हमारे के लिए ले के आए पूरी, अपनी खा के आई, मज़ा आया, पेड़ पूजा कर रहे हैं, ये हमारी पेड़ पूजा करने वाले हैं, रेहान भी खा के आया। अच्छा जी चलो जी हम अपनी पूड़ियाँ खोलते हैं साथ में, क्या ये बच्चा तो सो गया था, इसको नहीं जगाया कि पूरी खा उठ गई, इसे खोलो अभी गर्म है तो फिर ठंड ना हो जाए हमारी जो पूरी है ना। हाँ जी स्पेशल पूरी लगवाई है स्पेशल, यान ने हमारे लिए अयान पूरी खाता है, हमारे लिए भी लेके आता है, ये काका सो गया था पूरी खाने वाला, इसको जगाया हमने कहा उठ के ना हमारे साथ नाश्ता कर, इसको फिर सिला देंगे बाद में। ओहो वाह जी वाह, यहाँ पे जी पूरी तो खोले ना इसको जरा। चले जी चने आप इधर रखते हैं ये, ओके ये भी खोले। बिस्मिल्लाहिर्रहमानिर्रहीम, ये है जी हमारी पूरी हलवा, हैवी नाश्ता, सही सारा पेड़ बना के खाए मजा आएगा। क्या क्या बना के? हलवा फिर पूरी साथ में मुरब्बा, हलवा तो मुझे पसंद ही नहीं है, हलवा ऐसे सही है, चने वाला सही है, ये पसंद है, ये मज़ेदार है। पूड़ी खाना मजा आता है, उ दुकान पर बैठ के गरम गरम आती है ना, एक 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 खाता है, जैसे जैसे वो खाते हैं गोलगप्पे, नहीं जैसे वो खाते हैं गोलगप्पे, पहले खा लूँ, पहले खा लेती हूँ, मेरी ठंडी हो जाती है पूड़ी। मम्मा आपके लिए बना तो रही है, यहाँ को लगी थी भूख, मम्मा मुझे कुछ बना दो, तो मैंने कहा आपको मैं बना देती, ठंडा हम नाश्ता करके सुबह सो गए थे, अभी इनको लगी भूख, सुबह आने कुछ भी नहीं खाया था, अभी अंडा परंडा खाओ ना, चाय भी नहीं है साथ में, ये खाओ ना पहले, चलो मैं बनाती हूँ। हाँ जी जनाब,
ਵਾਜੀ ਵਾ ਦੁਪੱਟਾ ਸਿਖਾ ਦਈਏ ਇਹਨਾਂ ਨੇ ਸਕਾਉਟ ਦੁਪੱਟਾ ਜੀ ਅੱਛਾ ਤੁਸੀਂ ਕੀ ਰੋਜ਼ ਆਲੂ ਲੈ ਕੇ ਬਹਿ ਜਾਂਦੇ ਹੋ ਅੱਜ ਕੱਲ੍ਹ ਆਲੂਆਂ ਦੀਆਂ ਰੈਸਪੀਆਂ ਬਣ ਰਹੀਆਂ ਇੱਥੇ ਬੱਕਰ ਤਾਂ ਆਲੂਆਂ ਦਾ ਪਾਰਲਰ ਦਾ ਖੋਲਿਆ ਤੇ ਲੋਕਾਂ ਨੇ ਕਲਰ ਕਰਨਾ ਹੁੰਦਾ ਵਾਲਾਂ ਨੂੰ ਤੇ ਆਸਾ ਨੇ ਟ੍ਰੈਂਡ ਖੋਲਿਆ ਕਿ ਪੇਂਟ ਕਰਨਾ ਮੈਂ ਸਟਾਰਟ ਮੇਰੇ ਤੋਂ ਕਰੇਗੀ ਨਾ ਹੁਣ ਇੱਧਰ ਮੈਂ ਆਪਣੇ ਤੋਂ ਸਟਾਰਟ ਕੀਤਾ ਤੇ ਹੁਣ ਉਹਨਾਂ ਨੇ ਆਸੋ ਤੁਹਾਨੂੰ ਕਿ ਪਾਰਲਰ ਵਾਲੀ ਜਿਹੜੀ ਉਹਦੇ ਕੋਲ ਜਾ ਕੇ ਪੇਂਟ ਕਰਵਾਉਣਗੇ ਚਲੋ ਚਲੋ ਕੰਮ ਕਰੋ ਆਲੂ ਛੇ ਦਿੱਤੇ ਨੇ ਸਾਰੇ ਪੀਸ ਵੀ ਕਰੋ ਅਜਾਨ ਨੇ ਬੋਲ ਕੇ ਮੰਮੀ ਨੇ ਆਲੂ ਦਾ ਪਲਾਓ ਖਾਣਾ ਹੈ ਆਸਨ ਮੇਰੇ ਤਾਂ ਆਲੂ ਮਟਰ ਕੀਮਾ ਮੈਂ ਕਿਹਾ ਤਾਂ ਆਜ ਜਾਣੇ ਦਿੱਤੀ ਹੂੰ ਕੱਟੋ ਨਹੀਂ ਮੰਮਾ ਮੁਝੇ ਆਲੂ ਵਾਲੇ ਪਲਾਓ ਚਾਹੀਏ ਤੇ ਮੈਂ ਕਿਹਾ ਥੋੜਾ ਸਾ ਬਣਾ ਦਿੱਤੀ ਇਸਕੋ ਦਿਲ ਕਰ ਰਿਹਾ ਚਾਰਜ ਲਗਾਓ ਨਾ ਬੇਟਾ ਅੱਛਾ ਵਾਲਾਂ ਨੂੰ ਸੈਟ ਸੂਟ ਕਰੋ ਕੰਮ ਕਰੋ ਧਿਆਨ ਨਾਲ ਨਹੀਂ ਆਲੂ ਵਾਲੇ ਪੀਸ ਜਿਸ ਤਰ੍ਹਾਂ ਮਰਜ਼ੀ ਕਰਦਾ ਛੋਟੇ ਕਰੋ ਆਲੂ ਵਾਲੇ ਚਾਲਾਂ ਦੇ ਛੋਟੇ ਛੋਟੇ ਆਲੂ ਸੋਹਣੇ ਲੱਗਦੇ ਨੇ ਸਾਡੇ ਵੱਡੇ ਆਲੂ ਜਿਹੜੇ ਛੋਟੇ ਵਿੱਚ ਸਹੀ ਲੱਗਦੇ ਨੇ ਚਲੋ ਕਰ ਲਓ ਯਾਰ ਕਟਿੰਗ ਕਰਨੀ ਹੈ ਤੁਸੀਂ ਜਿਸ ਮਰਜ਼ੀ ਕਰ ਲਓ ਮੈਨੂੰ ਗੱਲ ਕਰਨਾ ਆਸਾਨ ਹੈ ਕੰਮ ਕਰਨਾ ਔਖਾ ਹਾਂ ਅੱਗੇ ਬੜਾ ਕੰਮ ਕਰਦਾ ਮੈਂ ਮਾਸ਼ਾਅੱਲਾ ਕੰਮ ਹਾਂ ਅੱਗੇ ਬੜਾ ਯਾ ਭਾਈ ਜੀ ਜੋ ਇਹਦਾ ਚਾਵਲ ਥੋੜੇ ਥੇ ਮੈਂ ਇਸ ਬਾਹਰ ਜੋ ਸਵਾ ਚਾਵਲ ਲੈ ਲਿਆ ਵਾ ਸਵਾ ਚਾਵਲ ਲੈ ਲਿਆ ਵਾ ਲੈ ਅੱਛਾ ਯਾ ਪੇ ਨਾ ਇਹ ਲੈ ਗਿਆ ਜੀ ਚਨੇ ਵਾਈਟ ਮੰਗਵਾਇਆ ਕਾਮਰਾ ਨੇ ਕਾਮਰਾ ਨੇ ਪਕਾਣੇ ਵਾਈਟ ਚਨੇ ਸਵੇਰ ਨਾਸ਼ਤੇ ਮੇ ਯਹਾਂ ਪੇ ਜੀ ਇਸਕਾ ਪਿਆਜ਼ ਤਾਂ ਮੈਨੇ ਲਗਾ ਲਿਆ ਜੀ ਗੋਲਡਨ ਸਾ ਬਰੂਨ ਕਰ ਲਿਆ ਇਸਕੋ ਇਸਕੋ ਹਮ ਕਲਰ ਨਿਕਾਲ ਲਿਆ ਔਰ ਯਾਰ ਜੈਡ ਵਧੀਆ ਕੱਪੜੇ ਪਵਾ ਕੇ ਪਤਾ ਤੂੰ ਨਹੀਂ ਤੇ ਤੇਰੇ ਕੱਪੜੇ ਆ ਪਵਾਂਦੀ ਯਾਰ ਹੁਣ ਤੂੰ ਕੱਪੜੇ ਜਨੂੰ ਪਾ ਲੈ ਤੇ ਕੀ ਸ਼ਰਟ ਖੂਬਸੂਰਤ ਜਿਹਾ ਕੱਪੜਾ ਹੈ ਇਸ ਲਈ ਕੀਤਾ ਤੇ ਹੁਣ ਭਰਾ ਦੇਖੋ ਐਡੇ ਐਡੇ ਵਧੀਆ ਕੱਪੜੇ ਪਵਾ ਕੇ ਪਵਾ ਲਈ ਤੇ ਗੱਲ ਆ ਯਾਰ ਜਿਵੇਂ ਮੈਂ ਕੱਪੜੇ ਪਾ ਕੇ ਕੰਮ ਕਰਨੀ ਹੈ ਫੇਰ ਤੂੰ ਤਾਂ ਕਰਾਂ ਕਿ ਤੇ ਬੋਲਦਾ ਬੜਾ ਡਰ ਲੱਗਦਾ ਆ ਇਹ ਮਸਾਲਾ ਟਮਾਟਰ ਅਦਰਕ ਹਰੀ ਮਿਰਚ ਕੋਲ ਹਮ ਕਰ ਲੈਂਗੇ ਗ੍ਰੈਂਡ ਮੈਂ ਕਿਹਾ ਪਾਣੀ ਥੋੜ੍ਹੀ ਬਹੁਗੇ ਤਾਂ ਫਿਰ ਬਾਹਰ ਆ ਜਾਂਦੀ ਹੈ ਅੱਛਾ ਜੀ ਇਹ ਬੜੇ ਹੀ ਮਜ਼ੇ ਕੇ ਹਮਾਰੇ ਯਹਾਂ ਪਟਾਟੋ ਰਾਈਸ ਬਣੇ ਆ ਪਟਾਟੋ ਪਲਾਓ ਅਗਰ ਮੇਰੇ ਕਮੈਂਟਸ ਨੇ ਬਤਾਣਾ ਹੈ ਕਿ ਕਿਸ ਚੀਜ਼ ਤੋਂ ਪਸੰਦ ਹੈ ਅਗਰ ਮੇਰੇ ਪਸੰਦ ਹੈ ਮੇਰੇ ਵੀ ਸ਼ਰਦ ਹੈ ਜਾਂ ਆਪਣੇ ਪਸੰਦ ਹੈ ਔਰ ਮੇਰੇ ਵੀ ਪਸੰਦ ਹੈ ਇਹ ਜੀ ਮਸਾਲਾ ਹੋ ਗਿਆ ਗ੍ਰੈਂਡ ਇਸਕੇ ਹੁਣ ਡਾਲ ਦੇਗੀ ਇਸਕੇ ਅੰਦਰ ਅੱਛਾ ਜੀ ਜੋ ਮਸਾਲਾ ਗ੍ਰੈਂਡ ਕੀਤਾ ਮੈਂ ਇਸਕੇ ਅੰਦਰ ਸ਼ਾਮਿਲ ਕਰ ਦਿਆ ਮਸਾਲਾ ਹਮਾਰਾ ਇਸਕੇ ਅੰਦਰ ਜੀ ਜਾਏਗਾ ਯਹਾਂ ਪੇ ਜੀ ਜ਼ੀਰਾ ਹੈ ਲੌਂਗ ਕਾਲੀ ਮਿਰਚ ਦਾਲਚੀਨੀ ਮਸਾਲਾ ਪੀਸਾ ਵਾ ਸਾਥ ਮੇਂ ਕੁਟੀ ਹੋਈ ਲਾਲ ਮਿਰਚ ਇਹ ਹੈ ਨਮਕ ਇਸਕੋ ਹਮ ਅੱਛੇ ਸੇ ਕਰੇਂਗੇ ਮਿਕਸ ਇਸਕੀ ਹਮ ਕਰ ਲੇਂਗੇ ਭੁੱਲ ਭੁੱਲ ਨਹੀਂ ਆਜ ਕਿਸ ਵਾਹ ਜੀ ਵਾਹ ਵਾਹ ਜੀ ਵਾਹ ਮਾਸ਼ਾਅੱਲਾ ਮਾਸ਼ਾਅੱਲਾ ਬਹੁਤ ਜ਼ਬਰਦਸਤ ਬਹੁਤ ਜ਼ਬਰਦਸਤ ਕਿਉਂ ਸੁਲਤਾਨ ਯਹਾਂ ਪੇ ਹਾਂ ਕਾਮਰਾ ਨੇ ਸੁਲਤਾਨ ਸਾਰਾ ਦੇਖਾ ਹੈ ਹਾਂ ਤਾਂ ਸੁਲਤਾਨ ਕੋ ਕਹਿ ਰਹੇ ਨੇ ਕਿ ਆਸੋ ਗੁਜਰਾ ਲਈ ਭੇਜ ਦੇਣਾ ਹੈ ਸੁਲਤਾਨ ਐਗਰੀ ਹੋ ਗਿਆ ਹੈ ਨਾ ਹਾਂਜੀ ਯਾਰ ਪਰ ਇਹ ਯਾਰ ਨੂੰ ਨਾ
ਨਾਰਾਜ਼ ਆ ਹੁਣ ਇਹ ਹੁਣ ਆ ਸਾਰਾ ਨਹੀਂ ਬਣਾਣਾ ਕਰਨਾ ਆਪਾਂ ਨੂੰ ਕੋਈ ਕੰਮ ਨਹੀਂ ਕਹਿਣਾ ਕਰਨਾ ਅਸੀਂ ਸਾਡੇ ਕੰਮ ਆਪ ਕਰ ਲੈਣੇ ਕਰਨੇ ਨੇ ਹਾਂਜੀ ਆਪਾਂ ਨੂੰ ਕੋਈ ਕੰਮ ਨਹੀਂ ਕਹਿਣਾ ਤੇ ਸੁਲਤਾਨ ਕਹਿੰਦਾ ਠੀਕ ਹੈ ਹੈ ਸੁਲਤਾਨ ਚਲੀ ਜਾਓ ਮੈਂ ਗੁਜਰਾਂ ਲਈ ਹੈ ਸੁਲਤਾਨ ਠੀਕ ਹੈ ਹਾਂ ਹੈ ਨਹੀਂ ਇਮਰਾਨ ਤਾਂ ਕਹਿੰਦਾ ਇਮਰਾਨ ਦਾ ਤੇ ਦਿਲ ਕਰਦਾ ਕਿ ਚੱਲ ਜੇ ਹੈ ਇਮਰਾਨ ਕਿਉਂ ਇਮਰਾਨ ਦੀ ਇਹਦੇ ਮਾਂ ਮੁੰਡੇ ਨੇ ਭੇਜ ਦੀ ਆਸਾ ਨੂੰ ਗੁਜਰਾਂ ਲਈ ਭੇਜ ਦੀਏ ਕੌਣ ਆਸਾ ਕੋ ਬੜੀ ਮੰਮਾ ਕੋ ਗੁਜਰਾਂ ਲਈ ਭੇਜ ਦੇ ਹਮ ਨਹੀਂ ਬੱਚੇ ਮੇਰੇ ਕੋਲ ਹੀ ਆਂਦੇ ਨੇ ਜੇ ਮੈਂ ਚਲੀ ਗਈ ਤੇ ਮੈਨੂੰ ਨਹੀਂ ਚੰਗੀ ਲੱਗਦੀ ਤੁਹਾਨੂੰ ਚੰਗੀ ਲੱਗਦੀ ਆ ਹੈ ਹੈ ਸੁਲਤਾਨ ਤਾਂ ਕਹਿੰਦਾ ਨਹੀਂ ਚਲੋ ਜੀ ਮਾਸ਼ਾਅੱਲਾ ਜੀ ਮਾਸ਼ਾਅੱਲਾ ਚਾਵਲਾਂ ਦੀ ਆ ਗਈ ਵਾਰੀ ਤੇ ਵਾਹ ਜੀ ਵਾਹ ਵਾਹ ਜੀ ਵਾਹ ਵਾਹ ਜੀ ਵਾਹ ਤੇ ਬਣੇ ਗਏ ਆਲੂ ਵਾਲਾ ਪਲਾਓ ਆਲੂ ਵਾਲਾ ਪਲਾਓ ਔਰ ਬਤਾਨਾ ਵੀ ਹੈ ਕਿ ਕਿਸ ਚੀਜ਼ ਕੋ ਪਸੰਦ ਹੈ ਔਰ ਮੈਂ ਕਹਿੰਦਾ ਕਿ ਬਣਾਇਆ ਜਾਏ ਤੇ ਖਾਇਆ ਜਾਏ ਤੇ ਬਹੁਤ ਮਜ਼ੇਦਾਰ ਹੁੰਦਾ ਯਕੀਨ ਕਰੋ ਬਣਾਤੇ ਕੰਮ ਹੈ ਨਾ ਪਟਾਟੋ ਪਲਾਓ ਹਾਂ ਬਣਾਤੇ ਕੰਮ ਹੈ ਇਹ ਹੈ ਕਿ ਆਜ ਬਣਾ ਕੇ ਅਜਾਨ ਦੀ ਫਰਮਾਇਸ਼ ਸੀ ਹਾਂਜੀ ਔਰ ਬੜੀ ਮੇਰੇ ਖਿਆਲ ਦੇ ਵਿੱਚ ਸਾਨੂੰ ਕਾਫੀ ਦੇਰੀ ਹੋਇਆ ਬਣਾਏ ਦੇ ਔਰ ਉਹ ਵੀ ਵੈਸੇ ਗੱਲ ਆ ਕਿ ਬੜੀ ਗੱਲ ਆ ਤਵਾਰ ਵਾਲੇ ਦਿਨ ਉਹ ਵੀ ਪਟਾਟੋ ਪਲਾਓ ਕਿ ਹਮ ਨਾ ਸੋ ਗਏ ਤੇ ਨਾਸ਼ਤਾ ਵਗੈਰਾ ਕਰਕੇ ਹਾਂਜੀ ਪੂੜੀਆਂ ਵਾਲਾ ਫਿਰ ਨਾ ਛੋਟੀ ਸਿਸਟਰ ਕੀ ਕਾਲੇ ਜੀ ਨੇ ਬਣਾਇਆ ਤਾਂ ਆਲੂ ਮਟਰ ਕੀਮਾ ਹਾਂਜੀ ਉਹ ਵੀ ਸਾਲ ਭੇਜੇ ਦਾ ਹਾਂ ਉਹ ਵੀ ਭੇਜਾ ਵਾ ਮਸਾਲਾ ਪੜਾ ਲੇਕਿਨ ਅਜਾਨ ਕਰ ਮਾਮਾ ਚਾਵਲ ਬਣਾ ਲਵਾ ਪਲਾਓ ਵਾਲ ਵਾਲੇ ਤਾਂ ਮੈਂ ਕਿਹਾ ਠੀਕ ਹੈ ਉਹ ਬਣਾ ਲੈਤੀ ਤਾਂ ਉਹ ਹਮਨੇ ਬਣਾ ਲਿਆ ਹਾਂਜੀ ਸਹੀ ਹੈ ਹਮ ਥੋੜਾ ਵੇਟ ਕਰਾਂਗੇ ਅਭੀ ਇਸਕੋ ਹਲਕੀ ਆਂਚ ਲੱਗਦੀ ਹੈ ਨਹੀਂ ਚਾਵਲ ਹੈ ਨਾ ਤੇ ਇਹ ਹਲਕੀ ਆਂਚ ਮੇਂ ਦਮ ਕੇ ਬਰਾਬਰ ਜੇ ਬਣ ਜਾਣੇ ਆ ਤੋ ਯਹਾਂ ਪੇ ਮੇਰੇ ਨਾ ਵਾਈਟ ਚਨੇ ਜੋ ਹੈ ਨਾ ਉਹ ਵੀ ਗੋਏ ਆ ਕੱਲ ਲਾਹੌਰੀ ਚਨੇ ਬਣਨ ਕੇ ਸ਼ਗਾੜ ਦੇ ਵਿੱਚ ਫਿਰ ਬਣਨਗੇ ਜਿਹੜੇ ਕਿ ਉਹ ਬਣ ਜਾਣਗੇ ਤਾਚੀ ਬਣ ਜਾਣਗੇ ਤੇ ਹੋੜੀ ਬਣ ਜਾਣਗੇ ਪਛੋੜੀ ਬਣ ਜਾਣਗੇ ਨਾਸ਼ਤੇ ਦੇ ਆਲੂ ਚਨੇ ਪਠੋਰੂ ਵੀ ਬਣ ਜਾਣਗੇ ਚਲੋ ਕੱਲ ਕੱਲ ਦੀ ਕੱਲ ਦੇਖਾਂਗੇ ਨਾ ਪਰ ਆ ਗਏ ਚਨੇ ਲਾਜ਼ਮੀ ਬਣਨਗੇ ਭਿਗੋ ਦੀ ਹੈ ਮੈਨੇ ਕਿ ਭਿਗੋ ਦੀ ਹੈ ਤੋ ਇਸਕੋ ਨਾ ਥੋੜਾ ਸਾ ਲਗਾ ਦੇਤੇ ਮਿੱਠਾ ਸੋਡਾ ਹਾਂਜੀ ਬਰੋ ਭਿਗੋ ਕੇ ਰਾਤ ਮਿੱਠੇ ਸੋਡੇ ਦੀ ਜ਼ਰੂਰਤ ਹੀ ਨਹੀਂ ਰਹਿਣੀ ਕਾਫੀ ਲੇਟ ਤੱਕ ਭਿਗੋ ਕੇ ਰਹਿਣੇ ਆ ਤੇ ਅੱਛਾ ਚਲੋ ਚਲੇ ਬਾਕੀ ਕੀ ਨਾਲ ਮੈਂ ਚੋ ਭਿਗੋ ਦੀ ਆ ਖਾਣੇ ਵੀ ਕਿਨੇ ਕਰਕੇ ਨਾ ਬਰਤਨ ਰੱਖ ਦਿੱਤੀ ਹੋ ਜੀ ਆਜ ਮੈਂ ਵੀ ਕੰਮ ਕੀ ਹੋਈ ਦੀ ਠੀਕ ਹੈ ਮਾਸ਼ਾਅੱਲਾ ਚਾਵਲਾਂ ਦੀ ਖੁਸ਼ਬੂ ਬਹੁਤ ਮਜ਼ੇਦਾਰ ਹੈ ਯਾਰ ਇਸਕੋ ਮੈਨੇ ਦੇਖਾ ਇਸਕੋ ਮੈਂ ਦਮ ਕਿੰਗਾ ਦੇ ਜਿਹੜੇ ਮਾਲੂ ਕੱਟੇ ਕੋ ਕੀਤੇ ਦੇ ਨੇ ਛੋਟੇ ਛੋਟੇ ਹਾਂ ਉਹਦੇ ਨਾਲ ਬਹੁਤਾ ਜ਼ਾਇਕਾ ਬਣਨਾ ਹੈ ਕਾ ਬਾਤ ਹੈ ਤਾਂ ਮੈਂ ਕੰਮ ਕਿਹਾ ਪ੍ਰੋਪਰ ਸਹੀ ਹੋਣਾ ਮਾਸ਼ਾਅੱਲਾ ਹਾਂ ਜੀ ਇਹ ਕੰਮ ਮੈਨੇ ਕੀਤਾ ਚੱਕੀ ਕੋ ਹੁਣੇ ਦਮ ਲਗਾ ਦੇਣਾ ਚੱਕੀ ਪਹਿਲੇ ਵੀ ਹਲਕੀ ਆਂਚ ਤੇ ਰੱਖੇ ਹੋਏ ਨੇ ਹਾਂ ਜੀ ਇਹ ਚਾਵਲਾਂ ਦੀ ਖੁਸ਼ਬੂ ਬੜੀ ਮਜ਼ੇਦਾਰ ਹੈ ਦਮ ਲਗਾ ਦੇਣਾ ਇਸਕੋ ਮੈਂ ਮਾਸ਼ਾਅੱਲਾ ਜੀ ਮਾਸ਼ਾਅੱਲਾ ਰੈਡੀ ਹੋ ਗਿਆ ਚਾਵਲ ਹਾਂ ਮੈਂ ਮਾਸ਼ਾਅੱਲਾ ਜ਼ਬਰਦਸਤ ਰੈਡੀ ਹੋ ਗਿਆ ਸਹੀ ਮਜ਼ੇਦਾਰ ਇਸੇ ਕਹਿੰਦੇ ਨੇ ਕਿ ਸਪਾਈਸੀ ਮਜ਼ੇ ਜੁਸੀ ਜੁਸੀ ਵੀ ਬੜੇ ਮਜ਼ੇਦਾਰ ਯਾਰ ਆਸਪਾ ਯਕੀਨ ਕਰ ਬਹੁਤ ਮਜ਼ਾ ਯਾਰ ਸਹੀ ਜੈਸੇ ਕਿ ਨਾ ਮੈਂ ਕਹਤੀ ਕੋਈ ਚਿਕਨ ਬਣਾਉ ਕੇ ਆਇਆ ਜ਼ਬਰਦਸਤ ਇਹ ਬਹੁਤ ਮਜ਼ੇ ਕੇ ਬਣੇ ਆ ਔਰ ਅੱਛੇ ਵੀ ਬਣੇ ਆ ਔਰ ਮੈਂ ਨਾ ਸਟੇਟ ਵਿੱਚ ਲੈ ਡਾਲੇ ਠੰਡੇ ਹੋ ਜਾ ਮੈਂ ਕਿਹਾ ਬੱਚੇ ਖਾਣਗੇ ਹਾਂ ਜ਼ਰਾ ਮੈਂ ਨਾ ਵੀ ਜਲਦੀ ਠੰਡੇ ਨਹੀਂ ਹੋਤੇ ਤਾਂ ਇਸ ਲਈ ਮੈਂ ਡਾਲ ਦੀ ਹੈ ਔਰ ਇਸ ਲੁੱਕ ਦੇਖ ਸਕਦੇ ਆ ਇਹ ਨਹੀਂ ਚਾਵਲ ਹੈ ਜ਼ਬਰਦਸਤ ਮਜ਼ੇ ਕੇ ਹੈ ਟੇਸਟੀ ਵੀ ਹੈ ਮੈਂ ਕਿਹਾ ਵੈਸੇ ਥੋੜ੍ਹੇ ਸੇ ਟੇਸਟ ਔਰ ਮੈਂ ਵੀ ਕੀਤੇ ਵੈਸੇ ਵੈਸੇ ਮੁਝੇ ਤੋ ਹੱਥ ਕੇ ਸਾਜ ਜੋ ਹੈ ਨਾ ਗਰਮ ਬੜਿਆ ਯਾਰ ਹਾਂ ਗਰਮ ਤੋ ਹੈ ਇਹ ਮੈਂ ਪਹਿਲੇ ਡਾਲਿਆ ਥੋੜ੍ਹੇ ਸੇ ਬਿਸਮਿਲ੍ਲਾ ਰਹਿਮਾਨ ਰਹੀਮ ਟਾਟੋ ਦੇ ਸਾਥ ਮਾਸ਼ਾਅੱਲਾ ਮਾਸ਼ਾਅੱਲਾ ਚਾਵਲ ਤੇ ਬਾਹਰ ਡਿੱਗ ਡਿੱਗ ਜਾ ਰਹੇ ਨੇ ਸਹੀ ਜੁਸੀ ਜੁਸੀ ਬਣੇ ਮੇਰੇ ਖਾ ਕੇ ਦੇਖੇਂਗੇ ਨਾ ਹਾਂਜੀ ਮੈਂ ਖਾਣਾ ਜਾਨੂੰ ਮਾਸ਼ਾਅੱਲਾ ਆਰਾਮ ਸਕੂਨ ਨਾਲ ਬੈਠ ਕੇ ਖਾਣਾ ਵਾ ਇਹ ਨਾ ਵਾਲਾ ਜੋ ਹੈ ਨਾ ਆਪਕੀ ਤਰਫ ਸੇ ਮੈਂ ਕਰਦੀ ਤਾਂ ਜੀ ਫਿਰ ਯਹਾਂ ਪੇ ਹਮਾਰੀ ਫੈਮਿਲੀ ਬੈਠ ਗਈ ਹੈ ਯਹਾਂ ਪੇ ਸਾਰੇ ਖਾਣਾ ਖਾ ਰਹੇ ਹੈ ਛੋਟੇ ਛੋਟੇ ਬੱਚੇ ਜੋ ਹੈ ਨਾ ਇਨਕੋ ਆ ਗਈ ਸੀ ਨੀਂਦ ਮੈਂ ਕਿਹਾ ਖਾਣਾ ਖਾ ਕੇ ਨਾ ਫਿਰ ਆਪਣੇ ਘਰ ਜਾਣਾ ਹਮਾਰੇ ਘਰ ਮੇਂ ਇਨਕੋ ਨੀਂਦ ਆ ਜਾਂਦੀ ਹੈ ਵੈਸੇ ਸੋਤੇ ਨਹੀਂ ਹੈ ਇਹ ਚਲੇ ਫਰੈਂਡ ਖਾਣਾ ਵਗੈਰਾ ਖਾਤੇ ਹੈ ਯਹਾਂ ਪੇ ਜੀ ਖਾਣਾ ਖਾਣੇ ਕੇ ਬਾਅਦ ਸਭਕੇ ਲਈ ਮੈਂ ਬਣਾਉਂਗੀ ਚਾਹੇ ਅਬ ਸਭ ਨੇ ਪੀਣੀ ਹੈ ਚਾਹੇ ਬਸ ਯਹਾਂ ਪੇ ਹਮ ਮਜ਼ੇਦਾਰ ਸੀ ਚਾਹੇ ਬਣਾਤੇ ਹੈ ਅਗਰ ਆਪਨੇ ਪੀਣੀ ਹੈ
तो हम आपके लिए भी चाय बना देते हैं। बस खाना वगैरह सबने खा लिया है और बर्तन वगैरह मैंने वॉश कर लिए हैं। यहाँ पे सफाई सारी हो गई है, बर्तन वगैरह वॉश कर दिए हैं, अब हम चाय शाय बनाते हैं। अच्छा जी, दूध के अंदर मैंने डाली है थोड़ी सी चीनी, थोड़ा सा नमक और इसको मैंने अच्छे से ना फेंट लिया। मैं इसके अंदर डाल लूँगी पत्ती, फिर हम इसकी बना लेंगे चाय। मैंने ना फेंट फेंट के ना पत्ती का प्यारा सा कलर निकाल लेना, फिर यहाँ पे हमारी मज़ेदार सी चाय हो जाएगी रेडी। जब पत्ती डाल लेना तो बड़ी खुशबू आती है, इसको फेंट फेंट के ना तो मैंने मज़ेदार सी चाय बना लेनी है। फिर हम चाय शाय पीएंगे। मैंने कामला के कप में मलाई शाही डाल दी है पहले ही। यहाँ पे जी हमारी चाय हो गई है रेडी, दो तीन बॉयल आए हैं इसकी, मैंने ना इसी तरह फेंटा है और ज़बरदस्त हमारी यहाँ पे चाय हो गई है रेडी। इसको हम डाल लेते हैं कप में। अच्छा जी, यहाँ पे हमारी चाय रेडी हो गई है और यहाँ पे जो है ना पापा की चाय मैं रख लेती हूँ, अजान से हो गया और मैंने तो थोड़ी पीनी है। ये लो रेहान, चाय ले जाओ अपनी और बच्चों की। ये है जी जनाब आपकी चाय, नहीं मलाई डाल दी है, टिश्यू पेपर तो नहीं डाला, मलाई डाली है, चेक कर ले पी के मज़े की बनाई है। तो यहाँ पे जी हम पीते हैं चाय शाय, बच्चों को रूम में दे रही है, बच्चे बैठे हुए थे रूम में, मैंने कहा आप चलो उधर बैठ के पी लो, जो मैंने बिस्किट वगैरह लेके आए उन्होंने वो खाने हैं और मैंने खाना वगैरह फुल होकर खाया था। मज़े के उन्होंने बनाए थे टाटा पुलाव, बहुत मज़ेदार थे, और छोटी सिस्टर को भी भेज दिए हैं और बच्चों ने भी खा लिए, हमने भी खा लिए और अब हम यहाँ पर पीते हैं मज़ेदार सी चाय। तो जी फ्रेंड, यहाँ पे जी मौसम हो गया है प्यारा प्यारा सा, यहाँ पे आ गई है बारिश, मज़े मज़े की बारिश आ गई है और मैं भी अब आ गई हूँ रूम में। बच्चों ने चाय शाय वगैरह पी ली सब ने और मेरा सारा काम शाम हो गया ख़त्म, मैं भी हो गई हूँ फ्री। तो बस मैं भी अब चाहूँगी इजाज़त, यहाँ पे अपनी एक्टिविटी भी ख़त्म करती हूँ। इंशाल्लाह सुबह मिलेगी नई गुड मॉर्निंग के साथ, नए अच्छे वीडियो के साथ। खुश रहे, आबाद रहे, हंसते और मुस्कुराते रहे, दुआ में याद रखें। आजकल कितना प्यारा मौसम है, गर्मियाँ नहीं आ रही माशाल्लाह, मौसम अच्छा है, सर्दियाँ आ रही हैं, अभी गर्मी ख़त्म नहीं हुई। तो बस इसी तरह मौसम को एंजॉय करें और मुझे दे इजाज़त। अगर एक्टिविटी अच्छी लगे तो चैनल को सब्सक्राइब, लाइक, शेयर, बेल आइकन को प्रेस करें ताकि तमाम मेरी वीडियोज़ आपके पास आती रहें। खुश रहें, आबाद रहें, हंसते रहें, मुस्कुराते रहें, दुआ में याद रखें। तो इंशाल्लाह सुबह मिलेंगे नई गुड मॉर्निंग के साथ, नए अच्छे लोगों के साथ। तब तक के लिए ओके फ्रेंड्स, अल्लाह हाफिज़, बाय।